اللهم كن وليك حجة ابن الحسن علیہ السلام صلواتك علیہ وعلى آبائه في هذه الساعة وفي كل ساعة من ساعة الليل والنهار وليا وحافظا وقائدا وناصرا ودليلا وظاهرا تسكنه ورزقاته وتمتعه فيها طويلا یا کاشف الکرب عن وجه الحسین علیہ السلام اکشف کربی وکرب المومنین بحق اخیک الحسین علیہ السلام یا ابا الفضل عباس علیہ السلام ادرکنی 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 فی سبیل اللہ السلام علی الحسین وعلی علی بن الحسین وعلی اولاد الحسین وعلی اصحاب الحسین وعلى ذرية الحسين وعلى أنصار الحسين عليه الصلاة والسلام رب صلي على محمد وعلى محمد ایک صلوات پڑھ دے سارے سلمان اگر دوبارہ مجلس حاضر ہو کے کچھ ہی صلوات پڑھ سکو سارے سلمان زحمت فرماؤ جتنا جتنا کہ جگہ خالی ہے نزدیک آ جاؤ نظر اللہ نیاز ہے اس وقت آ جاؤ یار جڑے پیچھے بیٹھے ہو خدا را تھوڑا تھوڑا آ جاؤ نیڑے تھی میں جوانا نہ ہاں بزرگ تو چلو ہلو ہی نہیں آ جاؤ تو سامنے آ جاؤ تھوڑی دیر پھر ایک سلوات پڑھ دو بندے کافی تھے آواز تھوڑی ساری مولا فرمایا اس تو زیادہ کنجوس بندہ کوئی نہیں جڑے سامنے میری جات کا ذکر ہوئے اور اس صلوات آہستہ پڑھے کچھ ہی سن چنا گیا آ جا کر تیرے کی جگہ خالی ہے تو نعرے تکبیر نعرے رسالت نعرے حیدری حسینیت یزیدیت یزیدیت پاک سیدہ دے قاتل تلانت بہت بڑا عمل ہے یہ عمل خیر ہے جڑا تسی جناب سیدہ دے قاتل تلانت کر دے ہو نا یہ بہت بڑا عمل خیر ہے شاید ہی گل میرے فضائل دیئے تھے پھر ایک میں 70 مصیبت دیا کھا وقت بھی کافی ہو گیا ہے مجلس اختتامی مراحل چ بانی والی حیثیت ہے عرفان بھائی ہے میرا بندہ چھواں امام ہے سویرے اٹھ کے بستر تو اٹھے آنکھ کھلے کچھ بھی کرن تو پہلے ایک وری جی میری دادی دے قاتل تے لعنت کرے تے اللہ گناہ لکھن والے فرشتے دا رجسٹر بند کر دے دا تو حکم کردا اے دا گناہ نہ لکھی اس بطول دے قاتل تے لعنت کرے بھائی گل اور میں کردا تے با ہو گئی میری یاد ایک بندہ مولا کو لایا تو اس آگیا کہ مولا میں نہ یہ جڑی شب قدر گزری ہے اس وچ میں عبادت نہیں کر سکیا چنا دی دے تیری میرے پاس اس وچ میں عبادت نہیں کر سکیا مولا یہ تو ہزار مہینے تو بھی بولو بھائی افضل ہے تو میں کیا کراں مولا فرمایا انجے کر کے بھی کہ فلاں اتنی تعداد جتوں بھوکیاں کھانا کھوا چیما صاحب اس کہ نہیں مولا میرے کو اپنے کھان دی دی تو میں انہوں نے کہا کھاوا مولا پھر آ کے تو انج کر بھی فلاں بندے نو جتنے غریباں نو تو ہی کر انہوں دا مدد کر انہوں کو بھیج تو اج تے اس کہ جی میرے کو بھی رقم نہیں ہو پی سکتی اس کہ مولا فرمایا چل انج کر لیں اس کہ جی یہ بھی نہیں ہوندا اتنا مسکرایا میرا امام جتنا نانے دی شریعت مسکراون دی اجازت دیندی آئی بورے والے امام نے فرمایا چل انج کر بھی جلے رات سمن لگے نا سارا کام جدوں ہو جائے تیرا رات بستر تے آئے تیری اکھ بند ہون لگے میری دادی دے قاتل تے لعنت کر کے سو جا تو سو جائے گا اللہ تیری اور رات شب قدر دی عبادت تو بھی بسم اللہ جی میں ایک بری پھر آکھ دیاں تو کر کے سو جا اللہ تیری اور رات شب قدر دی عبادت تو بھی افضل کرا بطول کس معظمہ دا نام ہے کس ملکہ دا نام ہے بطول
ਉਹ ਮਦੀਨੇ 'ਚ ਨਾ ਜਿਹੜਾ ਚੌਕ ਆਉਂਦਾ ਆਈ, ਜਿਹੜਾ ਚੁਬਾਰਾ ਆਈ, ਜਿਹੜੀ ਕੋਈ ਗਲੀ ਆਈ, ਜਿਹੜਾ ਕੋਈ ਕੋਨਾ ਆਈ, ਬੰਦੇ ਖਲੋ ਕੇ ਇੱਕ ਬੇ ਕੋ ਆਖਿਆ ਬਈ ਮੁਬਾਰਕ ਹੋਵੇ, ਤੁਸੀਂ ਵੀ ਰਸੂਲ ਦੇ ਰਿਸ਼ਤੇਦਾਰ ਅਤੇ ਅਸੀਂ ਵੀ ਰਸੂਲ ਦੇ ਰਿਸ਼ਤੇਦਾਰ, ਤੁਸੀਂ ਵੀ ਅਹਿਲੇ ਬੈਤ, ਅਸਾਂ ਵੀ ਅਹਿਲੇ ਬੈਤ, ਤੁਸਾਂ ਵੀ ਦਰੂਦ ਅਹਿਲੇ ਅਤੇ ਅਸਾਂ ਵੀ, ਬੋਲੋ ਤਾਂ ਸਹੀ ਯਾਰ, ਅਸਾਂ ਵੀ ਦਰੂਦ ਵਾਲੇ। ਉਹ ਨਬੀ ਪਰੇਸ਼ਾਨ ਹੋ ਗਏ, ਮਾਲਿਕ ਕਰਾਂ ਤਾਂ ਕਰਾਂ ਕਿ ਆਵਾਜ਼ ਜਬਰੀਲ ਆਈ, ਜਬਰੀਲ ਜਲਦੀ ਜਾ, ਰੱਬੇ ਜਲੀਲ ਆਖਿਆ ਜਬਰੀਲ ਜਲਦੀ ਜਾ, ਮੇਰੇ ਹਬੀਬ ਨੂੰ ਆਖ ਪਰੇਸ਼ਾਨ ਨਾ ਹੋ, ਉਹ ਜਿਹੜੇ ਰਿਸ਼ਤੇ ਦੇ ਕੇ ਅਹਿਲੇ ਬੈਤ 'ਤੇ ਬਣ ਦਿੰਦਾ, ਇਹਨਾਂ ਦਾ ਫੈਸਲਾ ਅੱਜ ਹੀ ਕਰ ਦੇਣੇ ਆ, ਤੂੰ ਘਰ ਜਾ, ਘਰ ਵੀ ਬੇਟੀ 'ਤੇ ਜਾ, ਦਰਵਾਜ਼ੇ 'ਤੇ ਖਲੋ, ਇਜਾਜ਼ਤ ਮੰਗ, ਅੰਦਰ ਜਾ, ਯਮਨੀ ਚਾਦਰ ਆਪਣੇ ਉੱਤੇ ਪਾ, ਆਪਣੇ ਇਕੱਠੇ ਕਰ, ਨੂਰ ਨਿਕਲੇਗਾ ਚਾਦਰ ਸੇ, ਉਹ ਅਰਸ਼ ਸੇ ਟਕਰਾਏਗਾ, ਫਰਿਸ਼ਤੇ ਮੁਝਸੇ ਪੁੱਛੇਂਗੇ ਯੇ ਚਾਦਰ ਕੇ ਨੀਚੇ ਕੌਣ ਹੈ, ਤੁਮ ਵੀ ਹੋਗੇ, ਅਲੀ ਵੀ ਹੋਗਾ, ਹਸਨ ਵੀ ਹੋਗੇ, ਹੁਸੈਨ ਵੀ ਹੋਗਾ, ਮੈਂ ਨਾ ਤੇਰੇ ਨਾਲ, ਨਾ ਅਲੀ ਦੇ ਨਾਲ ਨਾਲ, ਨਾ ਹਸਨ ਦੇ ਨਾਲ ਨਾਲ, ਨਾ ਹੁਸੈਨ ਦੇ ਨਾਲ ਨਾਲ, ਮੈਂ ਬਤੂਲ ਦੇ ਨਾਂ ਨਾਲ ਤਾਰਫ ਕਰਾ ਕੇ ਜ਼ਮਾਨੇ ਵਾਲਿਆਂ ਦੱਸਾਂ ਭਾਈ ਰਸੂਲ ਦਾ ਰਿਸ਼ਤੇਦਾਰ ਦਰੂਦ ਅਲਾ ਨਹੀਂ, ਬਤੂਲ ਦਾ ਰਿਸ਼ਤੇਦਾਰ ਦਰੂਦ ਅਲਾ। ਇੱਜ਼ਤ ਜ਼ਹਰਾ ਦਾ ਜਵਾਨ ਹਰਾ ਸਕੇ ਹੁੰਦਾ ਚਾਹ ਰਿਹਾ ਹੈ ਤੇਰੀ ਇਹ ਕੈਮਰੇ ਤੋਂ ਪਿੱਛੇ ਵਾਲੇ ਬੰਦੇ ਜ਼ਰਾ ਤਵੱਜੋ ਨਾ ਹਿੱਲੋ ਆਪਣੀ ਜਗ੍ਹਾ ਤੋਂ, ਥੋੜ੍ਹਾ ਜਿਹਾ ਤੁਸੀਂ ਮਜਲਿਸ ਵਿੱਚ ਜ਼ਹਿਨ ਹਾਜ਼ਰ ਕਰੋ ਅਤੇ ਫਿਰ ਮੈਂ ਇੱਕ 70 ਮੁਸੀਬਤ ਦਿਆਂ, ਕਿਉਂਕਿ ਸਾਰੇ ਮਜਮੇ ਦਾ ਮੈਨੂੰ ਇੰਤਜ਼ਾਰ ਹੈ ਨਾ ਜੀ, ਜਦ ਤੱਕ ਤੁਸੀਂ ਨਹੀਂ ਲੋਗੇ ਤਾਂ ਫਿਰ ਲੁਤਫ ਨਹੀਂ ਆਏਗਾ। ਇੱਕ ਬਾਤ ਮੈਂ ਹੋਰ ਕਰਾਂ, ਤੁਹਾਨੂੰ ਪਨਾਮਾ ਨੇ ਰੋਲੇ ਦਾ ਪਤਾ ਜਿਵੇਂ ਸਾਹਿਬ ਤੁਸੀਂ ਤਾਂ ਬੋਲੋ, ਪਨਾਮਾ ਲੀਕਸ ਪਤਾ ਉਸ ਰੋਲੇ ਦਾ, ਰੋਲਾ ਪਿਆ ਹੋਇਆ, ਉਹ ਕੀ ਬਣਿਆ ਆਈ, ਉਹ ਇਹ ਬਣਿਆ ਆਈ ਵੀ ਰੋਲਾ ਇਹ ਆਈ ਵੀ ਇਹ ਮਾਲ ਕਿਸੀ ਕਾ ਹੈ, ਖਾਇਆ ਕਿਸੀ ਨੇ ਹੈ, ਯੇ ਮਾਲ ਕਿਸੀ ਕਾ ਹੈ, ਖਾਇਆ ਕਿਸੀ ਨੇ ਹੈ, ਤੋ ਕਿਉਂ ਖਾਇਆ, ਉਹ ਜੱਜਾਂ ਪੁੱਛ ਲਿਆ ਵੀ ਕਿਉਂ ਖਾਇਆ, ਇਹ ਆਇਆ ਪਨਾਮਾ ਲੀਕਸ, ਇਹ ਛੋਟੀ ਜਿਹੀ ਗੱਲ ਹੈ, ਬਿਲਕੁਲ ਛੋਟੀ ਜਿਹੀ, ਬਿਲਕੁਲ ਛੋਟੀ ਜਿਹੀ, ਜੇ ਇੱਥੇ ਬਹਿ ਕੇ ਹੱਕੇ ਸੈਦ ਆਹ 'ਤੇ ਬੋਲ ਸਕੋ ਤਾਂ ਮੈਂ ਤੁਹਾਡੀ ਅਜ਼ਮਤ ਨੂੰ ਵੀ ਸਲਾਮ ਕਰ ਜਾਵਾਂ, ਤੁਹਾਡੀ ਮਾਰਫਤ ਨੂੰ ਵੀ ਸਲਾਮ ਕਰ ਜਾਵਾਂ। ਜਿਵੇਂ ਪਨਾਮਾ ਲੀਕਸ ਵਾਲਾ ਰੋਲਾ ਪਿਆ ਆਈ ਨਾ, ਅਤੇ ਹਰ ਬੰਦੇ ਪੁੱਛਿਆ ਵੀ ਮਾਲ ਗਰੀਬ ਆਵਾਮ ਦਾ ਆਈ ਅਤੇ ਮਾਲ ਇਹਨਾਂ ਬੰਦਿਆਂ ਦਾ ਆਈ ਅਤੇ ਪੈਸੇ ਇਹਨਾਂ ਦੇ ਹਨ ਅਤੇ ਜਨਾਬ ਹੋਰਾਂ ਕਿਉਂ ਖਾਧੇ ਹਨ? ਇਹ ਮੈਂ ਕਸਮ ਹੈ ਹੁਸੈਨ ਦੇ ਆਖਰੀ ਸਜਦੇ ਦੀ, ਇੱਕ ਇਮਾਮ ਜ਼ਮਾਨਾ ਲੀਕਸ ਆਏਗਾ, ਅਦਲ ਕੀ ਕੁਰਸੀ ਪਰ ਨਰਜਿਸ ਕਾ ਚਾਂਦ ਬੈਠੇਗਾ, ਫਿਰ ਮੌਲਵੀ ਕੋਈ ਯਹਾਂ ਸੇ ਪਕੜ ਕਰ ਪੁੱਛੇਗਾ ਖਜੂਰਾਂ ਬਤੂਲ ਦੀਆਂ ਰਬੇ ਦੀਆਂ ਬਦਮਾਸ਼ਾਂ ਕਿਉਂ ਖਾ ਰਹੇ? ਕਿਸੇ ਸਾਹਬੀ ਦੀ ਅਜ਼ਮਤ ਤੋਂ ਅਸੀਂ ਇਨਕਾਰ ਨਹੀਂ ਕਰਦੇ ਬਈ, ਇਨਕਾਰ ਤਾਂ ਇਸ ਰੋਸ਼ਨੀ ਦਾ ਨਹੀਂ ਹੋ ਸਕਦਾ ਨਾ, ਬੋਲੋ ਹੋ ਸਕਦਾ? ਇਸ ਰੋਸ਼ਨੀ ਦਾ ਇਨਕਾਰ ਨਹੀਂ, ਇਸ ਸਾਉਣ ਦਾ ਇਨਕਾਰ ਨਹੀਂ, ਇਸ ਦਿਨ ਦਾ ਇਨਕਾਰ ਨਹੀਂ, ਇਸ ਮਜਲਿਸ ਦਾ ਇਨਕਾਰ ਨਹੀਂ, ਤਾਂ ਸਹਾਬਤ ਦੀ ਅਜ਼ਮਤ ਦਾ ਇਨਕਾਰ ਕਿਵੇਂ ਹੋ ਸੀ? ਇਹ ਪਿਆਦਾ ਮੈਂ ਕਰੋੜ ਦਰ ਕਰੋੜ ਲਾਨਤ ਨਾ ਕਰਾਂ ਉਸ ਬੰਦੇ 'ਤੇ ਜਿਹੜਾ ਮੁਸਤਫਾ ਦੇ ਅਸਹਾਬ ਬਾ ਵਫਾ ਦਾ ਮੁਨਕਰ ਹੋਵੇ। ਅੱਧੇ ਬੰਦਿਆਂ ਦੀ ਗੱਲ ਸਿਰ ਉੱਤੋਂ ਲੱਗ ਗਈ, ਮੈਂ ਕਿ ਆ ਗਿਆ ਜਿਹੜਾ ਸਾਹਬੀ ਨੂੰ ਬੁਰਾ ਆਖੇ ਉਹ ਲੰਤ ਹੀ ਆਉਂਦਾ, ਯਕੀਨ ਹੈ ਜੀ ਸਾਰਿਆਂ ਦਾ? ਬੋਲੋ ਨਾ ਜੀ, ਤੁਸੀਂ ਬੋਲੋ ਜਨਾਬ, ਜਿਹੜਾ ਸਾਹਬੀ ਨੂੰ ਬੁਰਾ ਆਖੇ ਉਹ ਲੰਤ ਹੀ, ਜਿਹੜਾ ਸਾਹਬੀ ਨੂੰ ਬੁਰਾ ਆਖੇ, ਤੁਸੀਂ ਨਾ ਬੋਲ ਸਕੋ ਤਾਂ ਮੈਂ ਗੱਟਰੂ ਸਹੀ ਨਾ, ਤੁਸੀਂ ਜਿਹੜਾ ਸਾਹਬੀ ਨੂੰ ਬੁਰਾ ਆਖੇ ਉਹ ਲੰਤ ਹੀ ਹੈ, ਅਤੇ ਕਸਮ ਕੁਰਾਨ ਦੀ ਜਿਹੜਾ ਬੁਰੇ ਨੂੰ ਸਾਹਬੀ ਆਖੇ ਉਹ ਵੀ ਲੰਤ। ਹਾਂ, ਕਿਸੇ ਸੂਰਤ 'ਚ ਅਸੀਂ ਸਾਹਬਾ ਦੀ ਅਜ਼ਮਤ ਦੇ ਮੁਨਕਰ ਨਹੀਂ, ਹਾਂ ਜਿਸੇ ਜਿਸੇ ਵੀ ਕਹੋਗੇ ਮਾਨੇਗੇ ਰਜ਼ੀ ਅੱਲਾ, ਮਗਰ ਹੈ ਸ਼ਰਤ ਹੀ ਪਹਿਲੇ ਬਤੂਲ ਰਾਜ਼ੀ, ਬਤੂਲ ਦੀ ਰਜ਼ਾ ਪਹਿਲਾ ਸਬਬ ਹੈ। ਔਰ ਮੁਸਲਮਾਨਾਂ ਵੀ ਸਾਹਬਾ ਦੀ ਅਜ਼ਮਤ ਦਾ ਪ੍ਰਚਾਰ ਸਮਝੇ ਹੀ ਨਹੀਂ ਵੀ ਕਿਵੇਂ ਕਰਨਾ ਹੈ, ਮੁਸਲਮਾਨਾਂ ਰਕਸ਼ੇ ਵਿੱਚ ਲਿਖਵਾ ਛੋੜਿਆ ਸਾਹਬਾ ਸਿਤਾਰੋਂ ਕੀ ਮਾਨਿੰਦਾ ਹੈ, ਬੇਸ਼ੱਕ ਮੇਰੇ ਨਬੀ ਦੀ ਹਦੀਸ ਹੈ, ਮੈਨੂੰ ਇਨਕਾਰ ਹੀ ਨਹੀਂ, ਕਿਸੇ ਸ਼ੀਆ ਨੂੰ ਇਨਕਾਰ ਹੀ ਨਹੀਂ ਵੀ ਸਾਹਬਾ ਸਿਤਾਰੋਂ ਕੀ ਮਾਨਿੰਦਾ, ਬੇਸ਼ੱਕ ਹੈ ਪਰ ਕਿਆਮਤ ਤੱਕ ਰਹੇਗੇ। ਅੱਲਾਹ ਆਖਿਆ ਹਬੀਬ ਆਖਦੇ ਸਾਹਬਾ ਸਿਤਾਰੋਂ ਕੀ ਮਾਨਿੰਦ ਹੈ, ਅਤੇ ਹਬੀਬ ਆਖਿਆ ਵੀ ਤੂੰ ਬਿਹਤਰੀਨ ਤਦਵੀਰ ਕਰਨ ਵਾਲਾ ਹੈ, ਆਖ ਕੇ ਕਰਨ ਅੱਗੇ ਜਾਂਦਾ, ਫਿਰ ਮੈਂ ਤੂੰ ਆਖੇਗਾ ਨਾ ਸਾਹਬਾ ਸਿਤਾਰੋਂ ਕੀ ਮਾਨਿੰਦ ਹੈ, ਅਤੇ ਮੈਂ ਸਿਤਾਰਾ ਕੰਮੀ ਬਣਾ ਕੇ ਬਤੂਲ ਦੇ ਬੂਹੇ ਤੇ ਨਾ ਸਟਿਆ ਮੈਂ ਜਾ ਰਹਾ ਤੇਰਾ ਵੀ ਨਾ। ਕਿਸੇ ਦੀ ਅਜ਼ਮਤ ਤੋਂ ਕੋਈ ਇਨਕਾਰ, ਰੋਣ ਇਸੇ ਗੱਲ ਦਾ, ਗਈ ਆਈ ਤੇ ਵਾਲ ਕਾਲਿਆ, ਵੱਲੀ ਆਈ ਤੇ ਵਾਲ ਸਫੇਦ, ਗਈ ਆਈ ਤੇ ਕਮਰ ਸਿੱਧੀ ਆਈ, ਵੱਲੀ ਆਈ ਤੇ ਕਮਰ ਝੁਕੀ ਹੋਈ,
ਤੇ ਇਤਨੀ ਜ਼ਈਫ ਹੋ ਕੇ ਵੱਲੀ ਮੇਰੀ ਸੈਣ ਬਾਬੇ ਦੇ ਦਰਬਾਰ ਚੋਂ ਸੱਕੀ ਦੀ ਆਣ ਕੇ ਇੱਥੋਂ ਹੱਥ ਨਾ ਪਿਆ ਤੇ ਹੌਲੀ ਹੌਲੀ ਪਈ ਜਾਂਦੀ ਜ਼ਈਫਾ ਉਹ ਚਿੱਟੇ ਵਾਲਾ ਲਈ ਇਹ ਮਸਨਤ ਛੋੜ। ਮੇਰੀ ਸੈਣ ਫਰਮਾਇਆ ਕਿਉਂ ਉੱਠੇਂਦੀ? ਮਤਲਬ ਸਾਡੀ ਮਾਂ ਇਹ ਨਾ ਦਰਬਾਰ ਗਈ ਹੋਈ ਹੈ, ਆਸੀ ਵਾਪਿਸ ਤੇ ਇੱਥਾਂ ਹੀ ਬਾਸੀ, ਇੱਥੋਂ ਜ਼ੈਨਬ ਦਾ ਮੂੰਹ ਚੁੰਮ ਕੇ ਪਈ ਜਾਂਦੀ ਹੈ, ਸੁਜਾਣ ਮੈਂ ਤੇਰੇ ਔਖੀ ਮਾਂ ਸਾਰਾ। ਸੁਬਹਾਨ ਅੱਲਾਹ ਅੱਲਾਹ ਤੋਂ ਲਿਆ ਇੱਕ ਬੋਲ ਸੁਣਾਵੇ, ਮੈਂ ਤੇਰੀ ਰੁੱਲੀ ਹੋਈ ਮਾਂ ਸਾਰਾ। ਅੰਮਾ ਤੇਰੇ ਤੇ ਵਾਲ ਸਫੇਦ ਹੋ ਗਏ। ਮੇਰੀ ਸੈਣ ਫਰਮਾਇਆ ਤੂੰ ਮੇਰੇ ਵਾਲਾਂ ਨੂੰ ਰੋਂਦੀ, ਮੈਂ ਤੇਰੇ ਬਾਜ਼ਾਰਾਂ ਕੋ ਰੋਂਦੀ। ਮੈਂ ਦੇਖ ਆਈਆਂ ਬਾਜ਼ਾਰ, ਸ਼ਹੀਦ ਨਾਸਰ ਦਾ ਇੱਕ ਜੁਮਲਾ ਉਹ ਪੜ੍ਹਦਾ ਹੁੰਦਾ ਸੀ, ਬਤੂਲ ਦੇ ਗਮ ਵਿੱਚ ਹਾਏ ਕਰਨਾ ਕੋ ਬੜਾ ਅਜ਼ੀਮ ਸਵਾਬ ਹੈ, ਅੱਲਾ ਕਰੇ ਤੇਰੀ ਹਾਏ ਬਤੂਲ ਦੇ ਮੁਕੱਦਮੇ 'ਚ ਗਵਾਹੀ ਦੇ ਤੌਰ 'ਤੇ ਸ਼ਾਮਿਲ ਜੀ। ਤੇਰੀ ਹਾਏ ਬਤੂਲ ਦੇ ਮੁਕੱਦਮੇ ਦੀ ਗਵਾਹ ਬਣ ਗਈ ਤਾਂ ਫਿਰ ਤੈਨੂੰ ਕਹਿੰਦੀ ਤਲਾਸ਼ ਹੋ। ਜ਼ਾਕਰ ਤੂੰ ਸੁਣਦੇ ਹੋ ਨਾ, ਬਤੂਲ ਸੱਜੇ ਹੱਥ ਨਾਲ ਤਸਬੀਹ ਨਹੀਂ ਪੜ੍ਹ ਸਕਦੀ। ਮੈਂ ਇਤਨਾ ਹੀ ਵਕਤ ਮੈਂ ਗੱਲ ਦੇ ਬਾਅਦ ਬਹਿਣ ਕਰਨ ਲੱਗਾ, ਮੈਂਬਰ ਬਹੁਤ ਹੀ ਪਿਆਰੇ ਭਾਈ ਇਮਰਾਨ ਸ਼ਾਹ ਜੀ ਦੇ ਹਵਾਲੇ ਕਰਾਂ, ਸੱਜੇ ਹੱਥ ਨਾਲ ਤਸਬੀਹ ਕਿਉਂ ਨਹੀਂ ਪੜ੍ਹ ਸਕਦੀ? ਤੇਰੇ ਦਿਲ ਦੁੱਖੇ ਤਾਂ ਮੈਨੂੰ ਮਾਫ਼ ਕਰੀ, ਹੁਸੈਨ ਆਇਆ ਨਾਨੇ ਦੀ ਕਬਰ 'ਤੇ ਹਾਂ ਨਾ ਲਾ ਕੇ ਪੈਦਾ, ਨਾਨਾ ਬਹਿਰਾ ਜਿਹੜਾ ਹੱਥ ਤੂੰ ਚੁੰਮਦਾ ਵੇ ਮੁਸਲਮਾਨ ਉਹਦੀਆਂ ਹੱਡੀਆਂ ਤੋੜ। ਅੱਲਾ ਤੋਂ ਨਮਾਜ਼ ਕਬੂਲ ਕਰੇ, ਅੱਲਾ ਤੋਰੀ ਹਾਏ ਕਬੂਲ ਫਰਮਾਵੇ, ਕਿਸੇ ਗਮ ਵਿੱਚ ਨਾ ਰਹੋ ਮਾਂ ਹੁਸੈਨ ਦੀ। ਤੁਹਾਨੂੰ ਬਿਸਮਿਲ੍ਲਾ ਕਰਾਂ, ਮਾਂ ਨਾ ਬਹਿਰਾ ਜਿਹੜਾ ਹੱਥ ਤੂੰ ਚੁੰਮਦਾ ਵੇ ਉਹਦੀਆਂ ਹੱਡੀਆਂ, ਬਿਸਮਿਲ੍ਲਾ ਕਰਾਂ ਮੁਸਲਮਾਨਾਂ ਨਾ ਨਾ ਤਰੋੜ ਛੋੜੀਆਂ ਉਹਦੀਆਂ। ਕਿਸੇ ਦਿਹਾੜੀਦਾਰ ਦੀ ਧੀ ਮਰੇ ਨਾ, ਸੌ ਦੋ ਸੌ ਤਰੇ ਸੌ ਚਾਰ ਸੌ ਦਾ ਦਿਹਾੜੀਦਾਰ ਹੋਵੇ, ਤੁਹਾਡੇ ਸੇ ਚਾਰ ਸੌ ਸਤਵੰਜਾ ਚੱਕਦਾ ਹੋਵੇ, ਉਸਦੀ ਧੀ ਦੀ ਵੀ ਕਬਰ ਇੰਜ ਨਹੀਂ ਹੁੰਦੀ ਜਿਵੇਂ ਰਸੂਲ ਦੀ ਧੀ ਦੀ ਕਬਰ। ਮੇਰੀ ਮਜਲਿਸ ਤੇ ਹਾਏ ਬਿਲਕੁਲ ਨਾ ਕਰੇ, ਜਿਸ ਮੇਰੀ ਮਜਲਿਸ ਤੇ ਹਾਏ ਕਰਨੀ ਹੈ ਮੁੰਡੋ ਨਾ ਪਿਆਏ ਕਰੇ, ਜਿਸ ਆਪਣੀ ਆਕਬਤ ਸਿਰ ਬਤੂਲ ਦੀਆਂ ਦਰਦਾਂ ਵਾਸਤੇ ਕਰਨੀ ਹੈ, ਉਹ ਬੰਦਾ ਸਿਰ ਚਾਵੇ ਮੈਂ ਸ਼ਹੀਦ ਮੌਸਮ ਦੀਆਂ ਦੋ ਲਹਿਣਾ ਪੜ ਜਾਵਾਂ। ਸ਼ਹੀਦ ਆਉਂਦਾ ਹੀ ਖਾ ਕੇ ਮਦੀਨਾ ਤੇਰੀ ਗਲੀਓ ਮੈਂ ਅਭੀ ਤੱਕ ਹਮ ਬਿਨ ਤੇ ਪੈਗੰਬਰ ਕੀ ਲਾਦ ਢੂੰਢ ਰਹੇ ਹੈ। ਮੈਂ ਸਦਕੇ ਦੇਵਾਂ, ਮੈਂ ਸਦਕੇ ਥੇਵਾਂ, ਹਮ ਬਿਨ ਤੇ ਪੈਗੰਬਰ ਕੀ ਲਾਦ ਢੂੰਢ ਰਹੇ। ਕੋਈ ਗਰੀਬ ਤੋਂ ਗਰੀਬ ਹੋਵੇ ਨਾ, ਜਿਤਨੇ ਕੋਈ ਗਰੀਬ ਹੋਵੇ ਉਹਦੀ ਧੀ ਦੀ ਕਬਰ ਵੀ ਇੰਜ ਨਹੀਂ ਹੁੰਦੀ ਜਿਵੇਂ ਮੇਰੀ ਸਹਿਣ ਦੀ ਕਬਰ। ਜ਼ਾਹਿਰ ਵਹਿੰਦੇ ਨਾ ਤੂੰ ਦੂਰ ਖਲੋ ਕੇ ਸਲਾਮ ਪੜ, ਕਿਹੜਾ ਸਲਾਮ, ਤਰਜਮੇ ਦੀ ਲੋੜ ਹੀ ਨਾ ਪਹੁੰਚੀ, ਤੁਹਾਡੀ ਹਾਏ ਨਿਕਲ ਸੀ ਜ਼ਾਹਿਰ ਆਦਿਨ ਤੁਰਬਤੇ ਗੁੰਮਸ਼ੁਦਾ ਸਲਾਮ। ਸ਼ਬੀਰ ਕੀ ਮਾਂ ਕੀ ਖੋਈ ਹੋਈ ਕਬਰ ਤੁਮ ਪਰ ਹਵਾਲਾ ਸਲਾਮ। ਇਹ ਵੀ ਸ਼ਹੀਦ ਨਾਸਰ ਦਾ ਜੁਮਲਾ ਹੈ ਕਿ ਪੂਰੇ ਜਹਾਨ ਜਦੀਦ ਮਾਰੋ ਸਿਵਾਏ ਸਾਊਦੀ ਪੁਲਿਸ ਦੇ ਕੋਈ ਐਸੀ ਨਹੀਂ ਜਿਹਨੂੰ ਇਸ ਕੰਮ ਵਾਸਤੇ ਤਨਖਾਹ ਦਿੱਤੀ ਵੈਂਦੀ ਹੋਵੇ ਵੀ ਇਸ ਕਬਰ 'ਤੇ ਆ ਕੇ ਕੋਈ ਰੋਵੇ ਨਹੀਂ। ਕਿਤਨੀ ਗਰੀਬ ਹੈ ਸ਼ਬੀਰ ਦੀ ਮਾਂ, ਕਿਤਨੀ ਗਰੀਬ ਹੈ ਸ਼ਬੀਰ ਦੀ ਮਾਂ। ਅੱਛਾ ਹੁਕਮੇ ਰਸੂਲ ਆਇਆ ਕਿ ਕੁੱਲਾ ਅਸਅਲੁਕੁਮ ਅਲੈਹਿ ਅਜਰਨ ਇਲਲਲ ਮਵੱਦਤ ਫਿਲ ਕੁਰਬਾ, ਤਾਂ ਫਿਰ ਰਸੂਲ ਦੀ ਮੁਹੱਬਤ ਦਾ ਅਜਰ ਦਾ ਹੱਕ ਕਿਵੇਂ ਅਦਾ ਹੋਇਆ? ਅਜ਼ਦਾਰ ਇਵੇਂ ਅਦਾ ਹੋਇਆ ਕਿ ਮੇਰੀ ਸੈਣ ਦੇ ਜਨਾਜ਼ੇ 'ਚ ਨੌ ਬੰਦੇ ਆ, ਇਹ ਵਾਹਿਦ ਜਨਾਜ਼ਾ ਹੈ ਜਿਹਦਾ ਐਲਾਨ ਹੀ ਨਹੀਂ ਹੋਇਆ। ਤੁਸੀਂ ਕੋਈ ਐਸਾ ਜਨਾਜ਼ਾ ਵੇਖਿਆ ਵੀ ਜਿਹਦਾ ਐਲਾਨ ਨਾ ਹੋਇਆ ਹੋਵੇ? ਕਿਉਂ ਐਲਾਨ ਨਹੀਂ ਹੋਇਆ? ਕਿਸੇ ਗਰੀਬ ਦੀ ਧੀ ਮਰੇ ਤਾਂ ਐਲਾਨ ਹੁੰਦਾ ਵੀ ਫੁਲਾਂ ਦੀ ਬੇਟੀ, ਫੁਲਾਂ ਦੀ ਭੈਣ, ਫੁਲਾਂ ਦੀ ਸੋਜਾ, ਫੁਲਾਂ ਦੀ ਮਾਂ ਫੁਲਾਂ ਮਕਾਮ 'ਤੇ ਮਰ ਗਈ, ਇਹ ਜਨਾਜ਼ੇ 'ਚ ਰੱਲੋ ਸਵਾਬੇ ਦਾ ਰਹਿਣ ਹਾਸਲ ਕਰੋ, ਅਤੇ ਕਿਉਂ ਬਤੂਲ ਦੇ ਜਨਾਜ਼ੇ ਦਾ ਐਲਾਨ ਨਹੀਂ ਹੋਇਆ? ਇਹ ਵਜ੍ਹਾ ਹੀ ਧੀਆਂ ਵਾਲੀਆਂ ਜਦੋਂ ਟੁਰਨ ਲੱਗੀ ਹੈ ਅਤੇ ਅਲੀ ਦਾ ਹੱਥ ਨੱਪ ਕੇ ਪਈ ਜਾਂਦੀ, ਯਾ ਅਲੀ ਮੇਰੇ ਜਨਾਜ਼ੇ 'ਚ ਉਹ ਨਾ ਮੈਂ ਜਿਹਨੇ ਮੇਰੀਆਂ ਪਸਲੀਆਂ ਤਰੋੜੀਆਂ, ਜਿਹਨੇ ਮੇਰਾ ਮੋਹਸਨ ਸ਼ਹੀਦ ਕੀਤਾ ਆਈ, ਉਹ ਮੇਰੇ ਜਨਾਜ਼ੇ 'ਚ ਨਾ ਆਵੇ, ਯਾ ਅਲੀ ਉਹ ਮੇਰੇ ਜਨਾਜ਼ੇ 'ਚ ਨਾ, ਪਰ ਚਾਲੀ ਕਬਰ, ਫਿਰ ਕਬਰ ਦਾ ਨਿਸ਼ਾਨ ਮਿਟਾਇਆ ਗਿਆ। ਕਿਉਂ ਮਿਟਾਇਆ ਗਿਆ, ਕਿਉਂ ਮਿਟਾਇਆ ਗਿਆ? ਆਖਦੇ ਮੈਂ ਗੱਲ ਤੇ ਤੁਹਾਨੂੰ ਸਮਝ ਆ ਕਿ ਤੁਸੀਂ ਬਿਸਤਰ 'ਤੇ ਵੀ ਆਏ ਕਰਸੋ। ਆਕਾ ਤਕੀਬਾ ਜਦ ਤੋਂ ਪੁੱਛਿਆ ਗਿਆ ਬਤੂਲ ਦੀ ਕਬਰ ਦਾ ਨਿਸ਼ਾਨ ਕਿਉਂ ਮਿਟਾਇਆ ਅਲੀ, ਫਰਮਾਇਆ ਅਲੀ ਕੋ ਉਹ ਡਰ ਥਾ ਜੋ ਕਰਬਲਾ ਅਸਗਰ ਕੀ ਕਬਰ ਕਾ ਡਰ। ਅੱਲਾਹੁ ਅਕਬਰ। ਸੱਤ ਬੰਦੇ ਸਾਹਬੀ ਤੇ ਡੂ ਹਸਨ ਹੁਸੈਨ, ਕਿਤਨੇ ਹੋ ਗਏ?
ਬੋਲੋ ਤੁਸੀਂ ਸਾਹਿਬਾਨ ਇਸ ਗੱਲ ਦੇ ਬਾਅਦ ਇੱਕ ਮੈਂ ਤੇ ਮੈਂਬਰ ਸੈਯਦਜ਼ਾਦੇ ਦੇ ਹਵਾਲੇ ਨੂੰ ਬੰਦੇ ਹਨ ਬਤੂਲ ਦੇ ਜਨਾਜ਼ੇ 'ਚ ਨੌ ਬੰਦੇ ਸਲਮਾਨ ਮਿਕਦਾਦ ਅਬੂ ਜ਼ਰ ਅਮਾਰ ਜਾਬਿਰ ਬਿਨ ਅਬਦੁੱਲਾ ਅਨਸਾਰੀ ਅਬਦੁੱਲਾ ਇਬਨ ਮਸਊਦ ਅਤੇ ਬਿਲਾਲ ਹਬਸ਼ੀ ਹਸਨ ਅਤੇ ਹੁਸੈਨ ਇਹ ਸਰ ਨੌ ਬੰਦੇ ਹਨ ਮੇਰੀ ਸਹਿਣ ਦੇ ਜਨਾਜ਼ੇ 'ਚ ਅੱਗੋਂ 50 ਆਏ ਜੀ ਤਾਂ ਇੱਕ ਹੋਰ ਜਨਾਜ਼ਾ ਉੱਠਿਆ ਹਾਏ ਉਹ ਕਹਿੰਦਾ ਆਈ ਬਤੂਲ ਦੇ ਅਮੀਰ ਪੁੱਤਰ ਦਾ ਜਨਾਜ਼ਾ ਉਸ ਜਨਾਜ਼ੇ 'ਚ 13 ਬੰਦੇ ਉਸ ਭਾਈ ਤੋਂ ਲੈ ਕੇ ਉਹ ਜਿਤਨੇ ਅਜ਼ਾਦਾਰ ਆਖਰ ਤੱਕ ਬੈਠੇ ਹੋ ਇੱਕ ਹਾਏ ਕਰੋ ਤਾਂ ਮੈਂ ਇੱਕ ਵਹਿਣ ਕਰਾਂ ਅੱਗੋਂ ਇੱਕ ਹੋਰ ਜਨਾਜ਼ਾ ਉੱਠਿਆ ਉਹ ਕੋਈ ਇਤਨਾ ਗਰੀਬ ਹੈ ਬਤੂਲ ਦੇ ਜਨਾਜ਼ੇ 'ਚ 9 ਬੰਦੇ ਹਸਨ ਦੇ ਜਨਾਜ਼ੇ 13 ਬੰਦੇ ਅਤੇ ਮੈਂ ਜ਼ੈਨਬ ਦੀ ਲੱਥੀ ਚਾਦਰ ਦੀ ਕਸਮ ਹੈ ਹੁਸੈਨ ਉਹ ਗਰੀਬ ਹੈ ਜਨਾ ਜਾਇਆ ਵੀ ਕਿਸੇ ਜਿਹਦਾ ਪੜ੍ਹਿਆ ਵੀ ਕਿਸੇ ਨਹੀਂ ਮੈਂ ਫਿਰ ਚਲੋ ਆਪਣੀ ਗੱਲ 'ਤੇ ਆ ਜਾਵਾਂ ਗਏ ਆ ਇੱਥੇ ਵਾਲ ਕਾਲੇ ਹਨ ਵੱਲੀ ਅਤੇ ਵਾਲ ਸਫੇਦ ਹਨ ਗਏ ਆ ਇੱਥੇ ਕਮਰ ਸਿੱਧੀ ਆਈ ਵੱਲੀ ਅਤੇ ਕਮਰ ਚੁੱਕੀ ਹੋਈ ਆਈ ਅਸਦਾਰੋ ਮੇਰੇ ਮੌਲਾ ਅਮੀਰ ਦੀ ਨਾ ਅੱਖ 'ਚੋਂ ਹੰਝ ਨਿਕਲੀ ਉਹ ਜਿਹੜਾ ਦਾੜੀ 'ਚੋਂ ਪੁਸਤਾ ਆਂਸੂ ਨਿਕਲਿਆ ਅਤੇ ਮੇਰੀ ਸੈਣ ਜ਼ਖਮੀ ਹੱਥ ਪਾਸੇ ਤੋਂ ਚਾਇਆ ਅਤੇ ਨਿਕਲਦੇ ਆਂਸੂ ਦੇ ਤਲੇ ਹੱਥ ਰੱਖਿਆ ਅਲੀ ਦੀ ਹੰਝ ਬਤੂਲ ਦੇ ਹੱਥ 'ਤੇ ਆਈ ਅਤੇ ਮੇਰੀ ਸੈਣ ਚਾਹ ਕੇ ਨਾ ਹੰਝ ਪਾਸੇ ਦੇ ਜ਼ਖਮ 'ਤੇ ਲਾਈ ਤੁਹਾਡੀ ਹਾਏ ਨਾ ਨਿਕਲੀ ਮਦੀਨੇ ਦੇ ਅਤੇ ਦਰੋ ਦੀਵਾਰ ਹਲ ਗਏ ਅਲੀ ਪੁੱਛਿਆ ਬਤੂਲ ਕੇ ਪੇ ਕਰਦੇ ਹੋ ਫਰਮਾਇਆ ਮੇਰੇ ਬਾਬੇ ਦੀ ਹਦੀਸ ਹੈ ਮਜ਼ਲੂਮ ਦੀ ਹੰਝ ਬਿਮਾਰ ਵਾਸਤੇ ਸ਼ਿਫਾ ਯਾ ਅਲੀ ਤੇਰੇ ਤੋਂ ਬੜਾ ਮਜ਼ਲੂਮ ਕੋਈ ਨਹੀਂ ਮੇਰੇ ਤੋਂ ਬੜੀ ਬਿਮਾਰ ਚਾਲੀ ਮਦੀਨੇ ਦੀ ਔਰਤ ਬੁਲਾਈ ਮੇਰੀ ਸਹਿਣ 40 ਔਰਤ 'ਚੋਂ ਉਹ 17 ਚੁਣੀਆਂ ਜਿਹਨਾਂ ਦਾ ਕੱਦ ਬਤੂਲ ਦੇ ਬਰਾਬਰ ਆਈ ਉਹ 17 ਚੁਣ ਲਈਆਂ ਜਿਹਨਾਂ ਦਾ ਕੱਦ ਬਤੂਲ ਦੇ ਬਰਾਬਰ ਆਈ ਉਹ ਨਾਲ ਰਲਾ ਕੇ ਮੇਰੀ ਸਹਿਣ ਪਿਓ ਦੇ ਦਰਬਾਰ 'ਚ ਆ ਖੜੀ ਪਹਿਲਾ ਘੰਟਾ ਗੁਜ਼ਰ ਗਿਆ ਬਤੂਲ ਖੜੀ ਰਹੀ ਦੂਜਾ ਘੰਟਾ ਗੁਜ਼ਰ ਗਿਆ ਬਤੂਲ ਖੜੀ ਰਹੀ ਤੀਸਰਾ ਘੰਟਾ ਗੁਜ਼ਰਿਆ ਬਤੂਲ ਖੜੀ ਰਹੀ 3 ਘੰਟੇ ਅਤੇ 42 ਮਿੰਟ ਦੇ ਬਾਅਦ ਵੱਡੇ ਪੁੱਤਰ ਹਸਨ ਦੇ ਸਿਰ 'ਤੇ ਹੱਥ ਰੱਖ ਕੇ ਪਈਆ ਦੀ ਇਹਨੂੰ ਆਖੋ ਮੈਂ ਥੱਕ ਗਈ ਉਹ ਥੋੜ੍ਹੇ ਬੰਦੇ ਨੇ ਜਿਹਨਾਂ ਦੀ ਆਏ ਨਿਕਲੀ ਇਸ ਗੱਲ ਇਹਨੂੰ ਆਖੋ ਮੈਂ ਇੱਕ ਵਾਰੀ ਆਖੋ ਸਰ ਇਹਨੂੰ ਆਖੋ ਮੈਂ ਲੋ ਵੈਸੇ ਹੀ ਜ਼ਿਆਦਾ ਮੈਂਬਰ ਤੁਹਾਡੇ ਹਵਾਲੇ ਮੈਂ ਇੱਕ ਦਾ ਇੱਕ ਬਹਿਣ ਕਰਕੇ ਖਤਮ ਕਰਨ ਲੱਗਾ ਗੱਲ ਮੈਂ ਥੱਕ ਗਈ ਹਾਂ ਹਸਨ ਬੋਲੇ ਸਲਮਾਨ ਨਾਲ ਨਾਨਾ ਸਲਮਾਨ ਅੰਮਾ ਪਿਆ ਦੀ ਥੱਕ ਗਈ ਹੈ ਸਾਹਬੀ ਕਮਰ ਸਿੱਧੀ ਕੀਤੀ ਅਤੇ ਮੈਂਬਰ ਵਾਲੇ ਪਾਸੇ ਵੇਖ ਕੇ ਪਿਆ ਦਾ ਉਹ ਮੁਹੰਮਦ ਦੀ ਧੀ ਹੈ ਜਿਹਦਾ ਕਲਮਾ ਪੜਦੇ ਉਸੇ ਦੀ ਧੀ ਹੈ ਅਤੇ 4 ਘੰਟੇ ਹੋ ਗਏ ਕਦੇ ਸੱਜਾ ਪੈਰ ਚੇਂਦੀ ਕਦੇ ਖੱਬਾ ਪੈਰ ਚੇਂਦੀ ਏ ਨਾ ਰੋਵੇ ਅਸ਼ੀਆ ਜੇ ਜਵਾਬ ਨਾ ਆਉਂਦਾ ਜ਼ਾਲਿਮ ਹੱਸ ਕੇ ਆਦੇ ਜੇਂਦੀ ਵੀ ਦੀਏ ਵਾਰੀ ਦਾ ਇੰਤਜ਼ਾਰ ਕਰੇ ਵਾਹ ਭਾਈ ਵਾਹ ਭਾਈ ਅੱਲਾ ਤੇਰੀ ਹਾਏ ਕਬੂਲ ਜੇਂਦੀ ਵੀ ਦੀਏ ਵਾਰੀ ਦਾ ਇੰਤਜ਼ਾਰ ਕਰੇ ਖੜੀ ਰਹੀ ਜ਼ਹਰਾ ਬੈਠੇ ਰਹੇ ਮੁਸਲਮਾਨ 4 ਘੰਟੇ ਦੇ ਬਾਅਦ ਆਵਾਜ਼ ਆਈ ਜ਼ਹਰਾ ਦੱਸ ਕਿਵੇਂ ਆਈ ਏ ਬੀਬੀ ਆਦੀ ਹੱਕ ਮੰਗਣ ਆਦੇ ਨਬੀਆਂ ਦਾ ਹੱਕ ਨਹੀਂ ਆਉਂਦਾ 70 ਆਇਆ ਜ਼ਹਰਾ ਕੁਰਾਨ ਦੀ ਦਰਬਾਰ ਚ ਪੜੀ ਬੀਬੀ ਸਾਬਿਤ ਕੀਤਾ ਜੋ ਹੱਕ ਹੁੰਦਾ ਮੈਂ ਬਤੂਲ ਆਦੇ ਕੋਈ ਗਵਾਹ ਮੇਰੀ ਸਣਾ ਦੀ ਦਿਓ ਲਾਲ ਗਵਾਈ ਮਾਂ ਨੂੰ ਗਵਾਈਆਂ ਦੀ ਲੋੜ ਪੈ ਗਈ ਇਹ ਆਦਿਨ ਬੱਚਿਆਂ ਦੀ ਗਵਾਈ ਕਬੂਲ ਨਹੀਂ ਕੋਈ ਕਸਮ ਚਾਵੇ ਅਲੀ ਵੱਧ ਕਿਆ ਦੇ ਮੈਂ ਕਸਮ ਚ ਨਾ ਮੁਸਤਫਾ ਲਿਖ ਦਿੱਤਾ ਜਿਹੜਾ ਬੰਦਾ ਸ਼ੀਆ ਹੈ ਤੇ ਸ਼ੀਆ ਦੇ ਘਰ ਜਮੈਂ ਆਪਣੇ ਅਮੀਰ ਦੀ ਗੁਰਬਤ ਤੇ ਉਹਦੀ ਹਾਏ ਨਾ ਨਿਕਲੀ ਮੈਂ ਦੁੱਖ ਲੱਗ ਸੀ ਜਦ ਅਲੀ ਕਸਮ ਚਾਹੀਏ ਜ਼ਾਲਿਮਾ ਦੇ ਨਹੀਂ ਅਲੀ ਤੇਰੀਆਂ ਕਸਮਾਂ ਤੇ ਸਾਰੀ ਯਕੀਨ ਕੋਈ ਹਾਏ ਹਾਏ ਇਹ ਤਾਂ ਗੱਲ ਆਈ ਜੈਸੇ ਦਰਦ ਬੰਦਾ ਹੀ ਤੂੰ ਸਮਝਿਆ ਨਹੀਂ ਨਹੀਂ ਅਲੀ ਤੇਰੀਆਂ ਕਸਮਾਂ ਤੇ ਸਾਨੂੰ ਯਕੀਨ ਕੋਈ ਨਹੀਂ ਤੁਹਾਨੂੰ ਇੱਥੇ ਹਾਏ ਨਾ ਨਿਕਲੇ ਤੁਸੀਂ ਘਰ ਜਾਣਾ ਮੁਸ਼ਾਹਿਦਾ ਕਰਨਾ ਝਿਣਕ ਦੇਵੇਂ ਲੜ ਪੋਵੇਂ ਮਾਂ ਹੋਵੇ ਗੱਲ ਤਲਾਕ ਤਾਂ ਆ ਜਾਵੇ ਪੀਰ ਇਮਰਾਨ ਸ਼ਾਹ ਜੀ ਉਹ ਅਲਮ ਦੀ ਕਸਮ ਚਾਹ ਲਈ ਸੀ ਉਹ ਗਾਜ਼ੀ ਦੀ ਚਾਹ ਲਈ ਸੀ ਉਹ ਪੁੱਤਰਾਂ ਦੀ ਕਦੇ ਨਹੀਂ ਚਾਹੀਦੀ ਉਹ ਹਸਨੋ ਹੁਸੈਨ ਦੀ ਇੱਜ਼ਤ ਦੀ ਚਾਹ ਲਈ ਸੀ ਅਜ਼ਾਦਾਰੋ ਲੱਥੇ ਬੁਰਕੇ ਦੀ ਕਸਮ ਚਾਹ ਲਈ ਸੀ ਮਾਂ ਕਦੇ ਪੁੱਤਰਾਂ ਦੀ ਕਸਮ ਨਹੀਂ ਚਾਹੀਦੀ ਕਿਤਨੀ ਗਰੀਬ ਹੈ ਜ਼ਹਰਾ ਜਦਾ ਮੁਸਲਮਾਨ ਜੁਟ ਲਾਈਏ ਸੱਜਾਦ ਹਸਨ ਦੇ ਸਿਰ ਤੇ ਰੱਖਿਆ ਖੱਬਾ ਹੁਸੈਨ ਦੇ ਸਿਰ ਤੇ ਰੱਖਿਆ ਓਲੇ ਵਾਲੇ ਆਦੀ ਮੈਨ ਮੇਰੇ ਪੁੱਤਰਾਂ ਦੀ ਕਸਮ ਹੈ ਇਹ ਤਹਿਰੀਰ ਮੇਰੇ ਬਾਬੇ ਦੀ ਆਦੇ ਕੋਈ ਤਹਿਰੀਰ ਨਹੀਂ ਸੈਣ ਕਮਦੇ ਹੱਥਾਂ ਨਾਲ ਪਿਓ ਲਈ ਤਹਿਰੀਰ ਕੱਢੀਏ ਰੋਵਣ ਵਾਲੇ ਤਹਿਰੀਰ 300 ਬੰਦੇ ਦਰਬਾਰ 'ਚ ਪੜੀਏ ਜ਼ਹਰਾ ਕਦੇ ਸੱਜ
گہائے کرو میں نے مر چھوڑا ہو گئے میں اس دی حاضری ہے ازادارو تحریر پھرن دے بعد شکا شکا تن تحریر پاڑ کے مدول نے سامنے مکا کے آ دے تیرے پیو نو ہزیاں نا ونج قبر تو لے لے مری سائن بیٹھی ہے تحریر چنی ہے ایک ٹکڑا چاوے حسین والے پاسے ویکھے اگلا ٹکڑا چاوے حسین والے پاسے ویکھے اگلا ٹکڑا چاوے حسین والے پاسے ویکھے حسین دا دے نما ٹکڑے چیندی جات مل کے ویندی نے بی بی آدی اے وار نال ویکھ میں تے قاسم چننا پے جا میں سب کھڑی نے دیاں جو ٹکڑے وچ جڑی نے روویں والے آج وی تیرا بار میں امام پردے غیبت تے چلا کروں دے رات رو کے آ دے دعا کرو میں ظہور تو اب